हेलो दोस्तों, क्या हाल चाल है? ठीक ठाक हो? ਵਧੀਆ। परमात्मा ਤੁਹਾਨੂੰ खुश रखे, ਤੰਦਰੁਸਤੀ ਬਖਸ਼ੇ। ਠੀਕ ਹੈ ਜੀ। ਲਾਈਕ ਸ਼ੇਅਰ ਫੋਲੋ ਜ਼ਰੂਰ ਕਰ ਦਿਓ ਅਤੇ ਨਵੀਂ ਆਪਾਂ ਅਪਡੇਟ ਲੈ ਕੇ ਆਇਆ ਕਰਾਂਗੇ ਰੋਜ਼ ਦੀ ਰੋਜ਼। ਠੀਕ ਹੈ। ਗੱਡੀਆਂ ਕਿਹੜੀਆਂ ਜਿਹੜੀਆਂ ਰਿਪੇਅਰ ਹੁੰਦੀਆਂ, ਕਿਵੇਂ ਰਿਪੇਅਰ ਹੁੰਦੀਆਂ ਨੇ। ਠੀਕ ਹੈ ਜੀ। ਧੰਨਾ ਜੀ ਅਤੇ ਆਪਣੇ ਸੋਨੀ ਜੀ ਵਰਕਰ ਸ਼ਾਪ ਹੈਗੀ ਆ, ਉਹ ਬਹੁਤ ਵਧੀਆ ਕੰਮ ਕਰਦੇ ਨੇ। ਜਿਹਨੇ ਵੀ ਕੰਮ ਕਰਾਉਣਾ ਉਹ ਮੈਂ ਹੁਣ ਹਰ ਇੱਕ ਵੀਡੀਓ 'ਤੇ ਆਪਣਾ ਉਹਨਾਂ ਦਾ ਨੰਬਰ ਵੀ ਪਾਉਣਾ। ਠੀਕ ਹੈ ਜੀ। ਅਤੇ ਜ਼ਰੂਰ ਵਿਜ਼ਿਟ ਕਰੋ ਜੇ ਕਿਸੇ ਨੇ ਕੋਈ ਗੱਡੀ ਠੀਕ ਕਰਾਉਣੀ ਹੈ। ਬਾਏ ਬਾਏ, ਓਕੇ, ਲਾਈਕ ਸ਼ੇਅਰ ਜੋ ਕਰੋ। ਠੀਕ ਹੈ ਜੀ। ਥੈਂਕ ਯੂ।